हाँ जी, सऊदी या दुबई तो खलीज वाले हो। तुहानू पता पाकिस्तान के महंगाई क्यों होंगी है? सऊदी अरब, खलीज, दुबई, इतने महंगाई क्यों नहीं होंगी? जिनी है सी उन्नी दी उन्नी है। मतलब कि हूँ नहीं, थोड़े पहले की गल कर रहे हैं, 2-3 साल पहले की गल। वह भी तुम्हें समझावगा कि हूँ जी इतने महंगाई हुई है वो क्यों हुई है। तो असल गल मैं दसा लगा तुम्हें पाकिस्तान की, कि पाकिस्तान महंगाई क्यों होंगी है, पहले की सी हूँ की है। पहले कभी एक वक्त से जो लोग अपनी चीज़ों के बदले चीज़ा खरीदते सन, मतलब इवे कि गंदम उन्हें वेचनी है तो उन्हें जुत्ती खरीदनी होंगी सी, जुत्ती खरीदनी है उन्हें कणक जी मतलब सेल करना होंगे सी। मतलब इवे कि तुम चीज़ा एक्सचेंज करते होंगे सो, जिंकी बदौलत तुम चीज़ा एक दूसरे को लेंदे हो, एक चीज़ दूसरे को चीज़ा देते सो। हूँ की होया, हूँ बच्चे मसला पै गया कि हूँ आ गया डालर। हूँ डालर जोड़ा वे की करता, हर चीज़ तुम्हारी बाहरों खरीदनी है तो डालर खरीदनी पैनी है, तो डालर पाकिस्तान आप तो पैदा कर नहीं सकता। तो की करता पाकिस्तान फिर? पाकिस्तान फिर यह करता है कि डालर जोड़े ने पैदा करने वास्ते चीज़ा बाहर एक्सपोर्ट करता, बाहर शेवा घलद, बना के चीज़ा बना के बाहर घलद, तो पाकिस्तान बाहरों जो चीज़ा आनियाँ ने वो इंपोर्ट करता। उस इंपोर्ट तो एक्सपोर्ट के दौरान पाकिस्तान जोड़ा वे डालर जोड़े ने छाप, डालर जोड़े ने छाप का समझ लो कि डालर हासिल करता, डालर लेंदा। पाकिस्तान की पिछली बारी जो नवाज शरीफ से, तो पाकिस्तान की एक्सपोर्ट जी सी 20 अरब डालर की, मतलब कि 20 अरब डालर की चीज़ा पाकिस्तान बना बना के बाहर घलता ही पाया। तो खरीदता किन्ने दी है पाया? 60 अरब डालर दी है। उन्हें 60 अरब डालर की चीज़ा खरीदता सब, तो 40 अरब डालर फिर कितों आने सन? 40 रुपये आते सन, 20 अरब डालर पे घलते सन ओवरसीज़ पाकिस्तानी, 20 अरब डालर का पे हों नुकसान कि हर साल पाकिस्तान के 20 अरब डालर बाहर पर निकलते हैं। तो कोल है कोई नहीं सन कोल, तुहाड़े कर्जा लै के तुसा मतलब कि 2016 च 23 अरब डालर किते हैं, लेकिन 23 अरब डालर तो बाद तुसा जिन्हें चर जो इलैक्शन आते रहे, जिमें जिमें इलैक्शन आते रहे, नून लीग ने फट के जो डालर आए सारा बाहर कल छड़िया। जो इमरान खान आया यकदम इमरान खान पता लगा जी डालर कितने गए हैं, पता लगा जी डालर तो पाकिस्तान में है ही नहीं, सिर्फ 9 अरब डालर पे सन। तो पाकिस्तान ने बाहर अपना तेल खरीदने वास्ते, दवाइया खरीदने वास्ते पाकिस्तान 20 अरब डालर घट तो घट चाहिए सन, वो है कौन नहीं सन। फिर इमरान खान ने की किया, इमरान खान गया IMF के कोल कि यार सानू डालर दो ताकि मतलब कि असी अपनी खरीदारी तो पूरी कर सकी। IMF ने आखिया कि ठीक है, असं तुम्हें दे दें डालर, तुम को पहली बार नहीं साढ़े को आए, तुम मतलब 70 साल कम अज़ कम 13वीं बारी साढ़े को पाते हो कि तुहाड़े डालर शार्ट हो जाते होंगे। डालर शार्ट होने बचाने वास्ते कोई मेहनत करो, कोई मसला हल करो। उन्होंने पाकिस्तान ने IMF ने पाकिस्तान को समझाया, इमरान खान को समझाया कि किवें तो मतलब कि डालर जोड़े ने बचा सकना। पहले ही गल ये कि इंपोर्ट से ला रिस्ट्रिक्शन, मतलब कि टैक्स ला दे ताकि लोग घट तो घट शेवा जी बाहरों खरीद के इस्तेमाल कर। लोग तो जराबा तक जी लोग बाहरों इस्तेमाल करते हैं, पाकिस्तान की इंडस्ट्री खत्म हो गई सी। IMF दी गल्लां मान के पाकिस्तान ने फिर सारे काम करने पैणे हैं, क्योंकि IMF तुहानू डालर नहीं देता। डालर ना देगा तो पाकिस्तान बैंकरप्ट हो जाएगा, बैंकरप्ट हो जाएगा तो तुहाडा जिहड़ा रुपया वह 1000 रुपये के बराबर हो जाएगा। वह हुण 1000 रुपया कौन खरीदेगा तुहाडे कोल? मतलब एक 1000 रुपये का तुहाडा एक नोट हो सकता है, वह भी हो सकता कि जिवें ईरान च होया कि तुसीं थैले भर भर के तुसीं मतलब बाहर लैके जाते हो, फिर उस तरह तुहानू थैले भर भर के बाहर लैके जाने पैण। तो की करोगे, तो हल की है? IMF की मेहरबानी, उन्हें सानू आखा ठीक मैं तुम्हें पैसे देना वा, तो तुम मतलब कि डालर हूँ बाहर ना कलो, मैं तुम्हें पैसे देना तुम फिर बाहर घल दोगे। फिर IMF जोड़ा वे वो अपना IMF क्यों पैसे देता, हूँ यदि भी गल तो सुन लवो कि IMF ने तुम्हें पैसे देने, उन्होंने तो सूद लेना होंगे, वह सूद के नाल वो अपना कारोबार चलाते हैं, अपना काम शाम चलाते होंगे। IMF ने तुम्हें पैसे देने ने कहदे वास्ते कि ठीक है तुम अपना आप ठीक कर लो, वो ठीक करने वास्ते फिर शर्त रखते हैं। वो आने नहीं तुम्हें डालर दे छड़ता कि ठीक है तुम डालर रख लो कोल कोई गल नहीं, वो तुम्हें दसन दे कि डालर तुम लेने का कोई फायदा भी हो। फिर की आते हैं, वो तुम्हें आते हैं कि अपनी जी सबसिडी है खत्म करो। सबसिडी की होंगी है? इन समझो नहीं, पाकिस्तान बिजली जी सी नवाज शरीफ ला गया 22 रुपये यूनिट, तुम आवाम में देंगे पे 15 रुपये यूनिट, तो 7 रुपये कितने पर जाते हैं? वो 7 रुपये सबसिडाइज करना पैदा होंगे, मतलब तुम्हें पैसे देने पे। दुनिया च एक असूल है कि कोई भी शायद असूल हों, असूल यह होंगे कि तुम हमेशा चीज़ के उत्ते मुनाफा लेंदे होंगे, किमें कोई भी चीज़ तुम सेल करते हो तुम उत्ते नफा लैना होंगे, वो नफा ला के तुम अपना आप चलाते होंगे। हूँ पाकिस्तान दी 207 कंपनियां ने जिहड़ियां स्टेट ओन इंटरप्राइजर जिन्हों आते हैं, जी रियासत जी हुकूमत चलाती है, जिमें PTCL या मतलब जिमें पेट्रोलियम दी कंपनियां हो गई, PSO हो गया या PIA हो गया, रेलवे लाइन हो गया, तो इस तरह मतलब मुस्लिम कंपनियां ने पाकिस्तान दी पाकिस्तान जिहड़ा वो चलांदा। और उन्होंने नुकसान होंगे, नुकसान की होंगे सारे ना वड्डा कि वो 207 दी 7 कंपनियां नुकसान कर दियां होंदियां ने। क्यों नुकसान कर रही होंदियां ने? जिवें हुण सोई गैस है, तुसी
सूई गैस LNG खरीदी है कतर को महंगी, पाकिस्तान दे रहे हो सस्ती। वजह की नतीजा की निकला जरा पैसा जोड़ा वे वो तुम सबसिडाइज पर करते हो। IMF की कहता तुम्हें कि अगे थोड़े को पैसे नहीं है तो तुम सारी शेवं सबसिडाइज कर दोगे तो आवाम को सारे पैसे दे दोगे तो नतीजा की निकलेगा दोबारा बैंकरप्ट हो जाएगा, तुम्हें फिर साढ़े को आना पवेगा, दोबारा फिर डालर हो दोबारा फिर कर्जा चढ़ेगा। इनू रोकण वास्ते तो पक्का इलाज करो, तो पक्का इलाज की सी कि उन्होंने सबसिडियां खत्म करो। तो हूँ फिर सबसिडियां क्यों खत्म नहीं कीतियां जा सकदियां, क्योंकि मतलब तुम्हें वोट लैने होंगे ने लोगों को, इलेक्शन जाना होंगे लोगों ने, तुम कहानी कहानी भी सुनानी होंगी कि जी मैं पंजा लिए शायद 2 रुपये वेचांगा तो ही लोग तुम वोट देंगे। तो ये सारे ना वड्डी गलती है जिहड़ा पाकिस्तान 70 साल तो करता पिया होंदा, कि 10 साल शायद जी पंजा च घूमत तुम देती है तुम आते हो बल्ले बल्ले, या वो जिमें PTCL वाली कंपनियां या इंड दियां कंपनियां जो स्टेट ऑयल पाकिस्तान स्टेट ऑयल है या मतलब रेडियो TV है, हूँ उन्होंने सारे मुलाज उन्होंने मुलाजम जोड़े ने वाधू ने, मुलाजम वाधू भरे ने उन्होंने जिनी उन्होंने लौड़ है वो वाधू ने। मतलब कि रेडियो पाकिस्तान के मुलाजम चाहिए ने, मतलब टोटल कोई 100 बंदा चाहिए होगा, उत्थे 5-5 हज़ार मुलाजम भर्ती हुए हैं, जिदा नतीजा की निकलिया तो तनखावं देनिया पैनिया ने, उन्होंने कढ़ोगे हड़ताल कर देंगे ने, की करोगे तुम कुछ नहीं कर सकते। फिर वह हल की है, हल तो यह है कि जेडे अदारे ने प्राइवेट कर दो, IMF तुम्हें आता जी प्राइवेट कर दो सारा कुछ प्राइवेट कर दो, ताकि जो नुकसान है वह हुकूमत को बर्दाश्त न करना पवे। हुकूमत जी कम अज़ कम 2000 अरब रुपया नुकसान करती हर साल इन्हों का, यह जे इदारे ने वो अपने जोड़े हुकूमती इदारे ने उन्होंने नुकसान करती है। हालांकि मैं यही गल आना वा कि हमेशा चीज़ा जड़िया ने उन्होंने मुसबत होनी चाहिए ने, मुसबत चीज़ा की जी शायद जिन्हें भी है वो प्रॉफिट लैके बेचनी चाहिए है, ताकि तुम मतलब के वो नफ़ा कमा सको, वो नफ़ा जोड़ा वा थोड़िया फिर कोई सड़कों पर लगे, कोई पानी के वास्ते लगे, कोई स्कूलों पर लगे। लेकिन जो तुम हर एक शहर को सबसिडाइज कर दोगे कि जी पंजा वाली शायद से तुम 2 रुपये कर दोगे तो तुम तो बजाय फायदा चुको तो नुकसान करते हो पे, वो नुकसान करते हो पे वह जो नुकसान मुल्क चुकना पैंता कि मुल्क के कर्जिया के पहाड़ लग गए हैं। हूँ कर्जे ना तो नज़र आते ना सू नज़र आते हैं, क्योंकि सानू तो अपना आप तो पता कि जनाब सानू मतलब रुपये वाली शायद जी भी मतलब कि तुम ठियानी दी दियो तो ही सानू सुकून उन्हें सुकून नहीं है। यही गल जी हर बार नुकसान करती होंगी, ये चक्कर चाड़े आ सू मतलब कि असी एक जो हों ना समझो कि एक बैल है तो खूह दे आले दुआले घूम रहे बस होर कोई काम नहीं है। बचना किवें, पहली बचत यह हो सकती है कि तुम स्टेट ओन जो इंटरप्राइजर ने जो कंपनियां हुकूमत के थले ने वो सारिया वेच दियो, लोगों दी सैलरियां लोगों दी पेंशन सारिया खत्म कर दियो, तो लोग जोड़े ने मतलब कि अपना प्राइवेट कंपनियों को पेंशन लैन सैलरियां लैन सब कुछ लैन जो कुछ भी है, क्योंकि वह दारा मुनाफा कमाएगा तो उन्होंने पैसे देगा वो फिर घट करेगा बंदे, लेकिन वो बेरोज़गारी होगी। लेकिन मैं समझना वा कि बेरोज़गारी एक बार होगी, हूँ बेरोज़गारी क्यों होगी, हूँ मैं तुम्हें इतने भी गल दसना वा कि होया कि भर्ती इन्ने बंदे किवें हो गए हैं, सिर्फ सियासत से भर्ती हुए हैं। हूँ भुट्टो ने प्राइवेट कंपनियां हैं एंड समझो जिम्मे अज असं इतने बैठे हैं सऊदी अरब बैठे हैं या मतलब फर्ज करो पाकिस्तान ही वारद कंपनी आई है या टेलीनार आई है या जहैज़ आई है या यूफोन कंपनी है, उन्होंने अगर असं यूफोन कंपनी मेरे वर्गे बंदे भर्ती कर दोगे जिन्होंने अलिफ बे का नहीं पता टेक्नोलॉजी का वो भर्ती हो जाते बेच, क्यों सरकारी सिफारिश बेस से तो की होगा कि वोड़ी कंपनी है वह पट्ठा बह जाएगा, कंपनी जी जाती रहेगी वो कंपनी का कोई हाल ना रहेगा बह जाएगी, क्योंकि वो मुलाजम की लड़ सी 100 की उत्थे भर्ती हो गया 5000, हूँ सानू कट भी को नहीं सकता क्योंकि असं हड़ताल कर देंगे, असं उन्होंने अग ला देंगे, असं बैन कर देंगे, असं पिटांगे रोवे, फिर इलाज तो उन्हें ना निकलिया। इस वास्ते पाकिस्तान जी प्राइवेट कंपनियां ने भुट्टो ने सारे ना वड्डा बर्बाद किया पाकिस्तान को, कि उन्हें प्राइवेट कंपनियों ने सरकारी किया तो उत्थे सरकारी नौकर भर्ती कर दिते, उन्हें काम कोई नहीं किया कंपनियों का पट्ठा बह गया, कंपनियां अपना भार भी नहीं चुक सकदियां, बजाय नफ़ा कमांदियां कंपनियां नुकसान करन लग पईआं। यह नुकसान हुंदा सरकारी शैवां नूं, हर चीज़ नूं सरकार दे अंडर लीलत इंज हुंदा हुंदा। दूजा नुकसान नवाज शरीफ ने किया कि उन्हें अपने यार दोस्तों नूं पैसे पूसे खवाए, मतलब 500 अरब रुपये दे जमीन नवाज शरीफ ने वंडी यार लोगों जिहड़े अपने कारकुन आ जिहड़े अपने चमचखड़े च नहीं आ उन्हां नूं, जमीन किनियां 500 अरब रुपये जी उस्मान बाजार ने उन्हें छुड़वाइया ने। अच्छा मैं गल टॉपिक मेरा सी महंगाई के बारे में, तो मैं तुम्हें गल महंगाई के बारे इस वास्ते घुमा के समझा रहा वा कि तुम्हें सारी गल की समझ आए, कम अज़ कम बंद अंडरसटैंडिंग होनी चाहिए। मैं नहीं चाहता कम अज़ कम जो PTI के वर्कर ने उन्होंने गलों की अंडरसटैंडिंग ना हो, उन्होंने गल समझ आएगी तो लोगों को दसन दे कि पाकिस्तान हों पिया तो हूँ की हो रहा। पहली गल समझाने वाली है वे कि महंगाई क्यों होंगी पी, तो मैं तुम्हें समझाया है वे कि पाकिस्तान दिनिया स्टेट ओन कंपनियां ने वो नुकसान पियां करदियां ने, पाकिस्तान के कोल डालर नहीं सन है,
ਪਾਕਿਸਤਾਨ ਨੇ ਡਾਲਰ IMF ਕੋਲ ਲੈਣੇ, IMF ਆਂਦਾ ਇਹਨਾਂ ਦੀ ਸਬਸਿਡਾਈ ਖਤਮ ਕਰੋ, ਹਕੂਮਤ ਆਉਂਦੀ ਅਸੀਂ ਕਿਵੇਂ ਕਰੀਏ, ਵੋਟ ਕਿੱਥੋਂ ਲੱਭਣ ਦੇ, ਹੁਣ ਇਹ ਵੋਟਾਂ ਦੀ ਵਜ੍ਹਾ ਤੋਂ ਸਾਰਾ ਕੰਮ ਖਰਾਬ ਹੁੰਦਾ ਪਿਆ। ਲੇਕਿਨ ਇਹ ਵੇਖ ਇਮਰਾਨ ਖਾਨ ਨੇ ਜਿਸ ਹੱਦ ਤੱਕ ਖਿੱਚ ਸਕਦਾ ਸੀ ਉਹਨੇ ਖਿੱਚਿਆ, ਮਤਲਬ ਕਿ ਵੇਖ ਮਹਿੰਗਾਈ ਕੀਤੀ, ਮਹਿੰਗਾਈ ਕਰਨੀ ਪੈਣੀ ਸੀ। ਕਿਉਂ? ਕਿਉਂਕਿ ਤੁਸੀਂ ਜਦੋਂ ਨਵਾਜ਼ ਸ਼ਰੀਫ ਗਿਆ ਸੀ ਤਾਂ ਪਾਕਿਸਤਾਨ 'ਤੇ ਡਾਲਰ ਕੋਈ ਨਹੀਂ ਸਣ ਹੈ। ਹੁਣ IMF ਤੁਹਾਨੂੰ ਆਉਂਦਾ ਸੀ ਮੈਂ ਡਾਲਰ ਤੁਹਾਨੂੰ ਤਾਂ ਦਿਆਂਗਾ ਅਗਰ ਤੁਸੀਂ ਆਪਣਾ ਜਿਹੜਾ ਐਕਸਚੇਂਜ ਰੇਟ ਹੈ ਉਹਨੂੰ ਫ੍ਰੀ ਕਰੋਗੇ। ਐਕਸਚੇਂਜ ਰੇਟ ਕੀ ਸੀ? ਨਵਾਜ਼ ਸ਼ਰੀਫ ਨੇ 10 ਅਰਬ ਡਾਲਰ ਜਿਹੜਾ ਸੀ ਕਰਜ਼ਾ ਲੈ ਕੇ ਐਕਸਚੇਂਜ ਰੇਟ ਸੱਟਿਆ ਸੀ, ਅਤੇ ਉੱਥੇ ਡਾਲਰ ਜਿਹੜੇ ਹਨ ਉਹ ਰੱਖੇ ਸਨ, ਜਿਹਦੀ ਵਜ੍ਹਾ ਤੋਂ ਪਾਕਿਸਤਾਨ ਨੂੰ ਨੁਕਸਾਨ ਪਿਆ ਹੁੰਦਾ ਸੀ ਅਤੇ ਕਰਜ਼ਾ ਚੜ੍ਹ ਗਿਆ, ਡਾਲਰ ਜਿਹੜੇ ਤੁਹਾਡੇ ਫਿਰ ਮੁਲਕ ਵਿੱਚੋਂ ਨਿਕਲ ਰਹੇ ਹਨ। 20 ਅਰਬ ਡਾਲਰ ਹਰ ਸਾਲ ਨਿਕਲਦੇ ਹਨ ਜਿਹੜੇ ਇਮਰਾਨ ਖਾਨ ਨੇ ਇਹਨਾਂ 2.5 ਸਾਲਾਂ 'ਚ ਰੋਕ ਛੱਡੇ ਨੇ। ਹੁਣ ਬਜਾਏ ਡਾਲਰ ਪਾਕਿਸਤਾਨ ਦੇ ਵਿੱਚੋਂ ਨਿਕਲਣ ਦੇ ਪਾਕਿਸਤਾਨ ਦੇ ਵਿੱਚ ਵਾਪਸ ਪਿਆਉਂਦੇ ਨੇ, ਅਤੇ ਹੁਣ ਸਾਡਾ ਸਰਪਲਸ ਹੈ। ਉਸ ਸਰਪਲਸ ਦਾ ਫਾਇਦਾ ਇਹ ਹੋਵੇਗਾ ਕਿ ਪਾਕਿਸਤਾਨ ਦਾ ਜਿਹੜਾ ਐਕਸਚੇਂਜ ਰੇਟ 152-53-54 ਚੱਲਦਾ ਨਾ ਪਿਆ, ਇਹ ਇੱਥੇ ਹੀ ਰਹੇਗਾ, ਇਹ ਵਧੇਗਾ ਨਹੀਂ ਹੈ। ਜਿੰਨੇ ਪਾਕਿਸਤਾਨ ਦੇ ਡਾਲਰ ਜ਼ਿਆਦਾ ਆਉਂਦੇ ਉਹਨਾਂ ਪਾਕਿਸਤਾਨ ਦਾ ਜਿਹੜਾ ਐਕਸਚੇਂਜ ਰੇਟ ਹੈ ਉਹ ਤਾਕਤਵਰ ਹੋਵੇਗਾ, ਪਾਕਿਸਤਾਨ ਦੀ ਕਰੰਸੀ ਤਾਕਤਵਰ ਰਹੇਗੀ, ਮੁਸਤਕਬਲ ਵਿੱਚ ਵੀ ਰਹੇਗੀ। ਮਤਲਬ ਇਹ ਵੇ ਕਿ ਤੁਸੀਂ ਕੋਈ ਸੱਟਾ ਵੀ ਨਹੀਂ ਲੱਗ ਸਕਦਾ ਕਿ ਜਿਹੜੀ ਕਰੰਸੀ ਜਿਹੜੀ ਹੈ ਕਿੱਥੇ ਜਾ ਸਕਦੀ, 200 'ਤੇ ਜਾ ਸਕਦੀ, 400 'ਤੇ ਜਾ ਸਕਦੀ ਹੈ, ਤੁਸੀਂ ਉੱਥੋਂ ਵੀ ਬਚ ਜਾਓਗੇ। ਅਤੇ ਕਰਨਾ ਤੁਸੀਂ ਕੀ ਕਿ ਤੁਸੀਂ ਜਿਹੜਾ ਡਾਲਰ ਹੈ ਆਪਣਾ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਪਾਕਿਸਤਾਨ 'ਚ ਲਿਆਉਣ ਦੀ ਕੋਸ਼ਿਸ਼ ਕਰਨੀ। ਕਿਵੇਂ ਲਿਆਉਣਾ? ਐਕਸਪੋਰਟ ਕਰਕੇ, ਮਿਹਨਤ ਕਰਕੇ, ਚੀਜ਼ਾਂ ਨੂੰ ਐਕਸਪੋਰਟ ਕਰੋ, ਚੀਜ਼ਾਂ ਨੂੰ ਵੇਚੋ, ਤਾਂ ਕਿ ਮਤਲਬ ਜ਼ਿਆਦਾ ਜ਼ਿਆਦਾ ਡਾਲਰ ਪਾਕਿਸਤਾਨ ਦੇ ਅੰਦਰ ਆਉਣ। ਉਹਨੂੰ ਜ਼ਿਆਦਾ ਚੀਜ਼ਾਂ ਨੂੰ ਵੇਚਣ ਵਾਸਤੇ ਤੁਹਾਨੂੰ ਅਕਲ ਚਾਹੀਦੀ ਹੈ, ਤੁਹਾਨੂੰ ਅਕਲ ਕਿੱਥੋਂ ਤੁਹਾਨੂੰ ਲੈਣੀ ਹੈ? ਤੁਸੀਂ ਅਕਲ ਤਲੀਮ ਦੇ ਜ਼ਰੀਏ ਲੈਣੀ ਹੈ। ਜਿੰਨੀ ਤਲੀਮ ਪਾਕਿਸਤਾਨ 'ਚ ਹੋਵੇਗੀ ਓਨੀ ਜ਼ਿਆਦਾ ਪਾਕਿਸਤਾਨ ਐਕਸਪੋਰਟ ਬਾਹਰ ਕਰੇਗਾ, ਓਨੇ ਡਾਲਰ ਬਾਹਰ ਪਾਕਿਸਤਾਨ ਜ਼ਿਆਦਾ ਬਾਹਰੋਂ ਪਾਕਿਸਤਾਨ ਜਿਹੜਾ ਕਮਾਵੇਗਾ ਡਾਲਰ ਚੀਜ਼ਾਂ ਬਾਹਰ ਘੱਲ ਕੇ, ਅਤੇ ਘੱਟ ਤੋਂ ਘੱਟ ਇੰਪੋਰਟ ਹੋਵੇਗੀ। ਇੰਪੋਰਟ ਅਸੀਂ ਕਿਉਂ ਕਰਨੇ ਹਾਂ? ਕਿ ਸਾਡੇ ਕੋਲ ਦਵਾਈਆਂ ਨਹੀਂ ਬਣਦੀਆਂ, ਸਾਨੂੰ ਅਕਲ ਨਹੀਂ ਦਵਾਈਆਂ ਬਣਾਉਣ ਦੀ, ਤਲੀਮ ਦੀ ਕਮੀ ਨਾ। ਸਾਡੇ ਕੋਲ ਪੈਟਰੋਲ ਨਹੀਂ ਆ, ਚਲੋ ਇਹ ਤਾਂ ਉਂਝ ਚਲੋ ਅੱਲਾ ਵਾਲੀ ਚੀਜ਼ ਹੈ, ਲੇਕਿਨ ਪੈਟਰੋਲ ਦੇ ਬਰਾਬਰ ਦੂਜੀਆਂ ਚੀਜ਼ਾਂ ਵੀ ਆ, ਜਿਵੇਂ ਬਿਜਲੀ ਹੈ। ਅਗਰ ਪਾਕਿਸਤਾਨ ਜਿਹੜਾ ਬਿਜਲੀ ਨਾਲ ਚੀਜ਼ਾਂ ਬਣਾਉਂਦਾ, ਚੀਜ਼ਾਂ ਜਿਹੜੀਆਂ ਨੇ ਬਿਜਲੀ ਨਾਲ ਚਲਾਉਂਦਾ, ਕਾਰਾਂ ਵਗੈਰਾ, ਅਤੇ ਬਿਜਲੀ ਕਿੱਥੋਂ ਆਉਣੀ ਹੈ ਪਾਕਿਸਤਾਨ ਦੀ? ਲਾਗੇ ਹੀ ਨਵਾਜ਼ ਸ਼ਰੀਫ ਸਾਹਿਬ ਨੇ ਪੈਟਰੋਲ ਅਤੇ ਬਿਜਲੀ ਬਣਾਉਣ ਦੇ ਕਾਰਖਾਨੇ ਲਾ ਕੇ ਡੈਮ ਬਣਾਏ ਨਹੀਂ ਆ। ਹੁਣ ਡੈਮ ਬਣਦੇ ਨੇ, 10 ਸਾਲ ਬਾਅਦ ਡੈਮ ਜਾ ਕੇ ਕੰਪਲੀਟ ਹੋਣੇ ਨੇ, ਅਤੇ ਜਦੋਂ ਡੈਮ ਕੰਪਲੀਟ ਹੋ ਜਾਂਦੇ, ਤੁਹਾਡੀ ਜਿਹੜੀ ਗੱਡੀਆਂ ਨੇ ਉਹ ਸਾਰੀਆਂ ਹਾਈਬ੍ਰਿਡ ਹੋ ਜਾਂਦੀਆਂ, ਮਤਲਬ ਕਿਤੇ ਅਤੇ ਇਲੈਕਟ੍ਰਿਕ ਹੋ ਜਾਂਦੀਆਂ। ਇਲੈਕਟ੍ਰਿਕ ਗੱਡੀਆਂ ਹੋ ਜਾਂਦੀਆਂ, ਤੁਹਾਡਾ ਪੈਟਰੋਲ ਦਾ ਖਰਚਾ ਵੀ ਬੰਦ ਹੋ ਜਾਏਗਾ। ਅਤੇ ਕੋਸ਼ਿਸ਼ ਕਰੋ ਜਿਹੜਾ ਤੇਲ ਦਾ ਖਰਚਾ, ਜਿਹੜਾ ਪਾਕਿਸਤਾਨ ਦਾ ਜ਼ੈਤੂਨ ਦਾ ਆਇਲ ਮੰਗਵਾਉਂਦਾ ਪਿਆ, ਬਾਹਰੋਂ ਮੰਗਾਉਂਦਾ, ਦਾਲਾਂ ਬਾਹਰੋਂ ਮੰਗਾਉਂਦਾ, ਉਹ ਵੀ ਪਾਕਿਸਤਾਨ ਕਮ ਅਜ਼ ਕਮ ਆਪ ਪੈਦਾ ਕਰ ਸਕੇ। ਜ਼ੈਤੂਨ ਦੇ ਇਮਰਾਨ ਖਾਨ ਨੇ ਬਾਗ ਤਾਂ ਸ਼ੁਰੂ ਕਰ ਦਿੱਤੇ ਨੇ, ਲੇਕਿਨ ਜ਼ਾਹਰ ਉਹਨਾਂ ਦੀ ਵੀ ਕੋਈ ਇੱਕਦਮ ਸਵੇਰੇ ਤਾਂ ਨਹੀਂ ਬਾਗ ਉਗ ਪੈਣਾ, ਅੱਜ ਜ਼ੈਤੂਨ ਲਾਇਆ ਸਵੇਰੇ ਬਾਗ ਉਗ ਪਿਆ, ਇੰਝ ਵੀ ਨਹੀਂ ਹੋਣਾ। ਅਤੇ ਫਿਰ ਕੀ ਹੋਣਾ ਸੀ? ਉਹ ਇਹ ਹੀ ਹੋਣਾ ਸੀ ਜੋ ਹੋ ਰਿਹਾ ਕਿ ਪਾਕਿਸਤਾਨ ਦੇ ਵਿੱਚ ਕਿ ਪਾਕਿਸਤਾਨ ਡਾਲਰ ਜ਼ਿਆਦਾ ਬਾਹਰ ਜਾਂਦੇ ਹਨ, ਅਤੇ ਘੱਟ ਜਿਹੜੇ ਹਨ ਉਹ ਬਾਹਰੋਂ ਮਤਲਬ ਕਿ ਆਉਂਦੇ ਹਨ ਪਏ ਡਾਲਰ, ਅਤੇ ਉਹਦੀ ਵਜ੍ਹਾ ਤੋਂ ਕੀ ਹੋਇਆ ਬਾਹਰ ਜਿਹੜੀ ਚੀਜ਼ਾਂ ਹਨ ਉਹ ਮਹਿੰਗੀਆਂ ਹੋ ਗਈਆਂ। ਜਦੋਂ ਬਾਹਰ ਦੀਆਂ ਚੀਜ਼ਾਂ ਮਹਿੰਗੀਆਂ ਹੁੰਦੀਆਂ ਨੇ, ਪੈਟਰੋਲ ਮਹਿੰਗਾ ਹੋਇਆ, ਅਤੇ ਘਿਓ ਮਹਿੰਗਾ ਹੋ ਗਿਆ, ਦਾਲਾਂ ਮਹਿੰਗੀਆਂ ਹੋ ਗਈਆਂ ਨੇ, ਅਤੇ ਦੁਨੀਆ ਦੀ ਪਾਕਿਸਤਾਨ 'ਚ ਹਰ ਸ਼ੈ ਮਹਿੰਗੀ ਹੋ ਗਈ। ਮਹਿੰਗਾਈ ਦੀ ਸਾਰਿਆਂ ਵੱਡੀ ਇਹ ਵਜ੍ਹਾ ਹੁੰਦੀ ਹੈ ਕਿ ਪਾਕਿਸਤਾਨ ਦੇ ਕਿਸੇ ਮੁਲਕ ਦੇ ਵਿੱਚ ਡਾਲਰ ਜ਼ਿਆਦਾ ਬਾਹਰ ਜਾਣ, ਅਤੇ ਘੱਟ ਬਾਹਰੋਂ ਆਉਣ, ਪਾਕਿਸਤਾਨ ਵਾਪਸ ਆਉਣ ਜਾਂ ਤੁਹਾਡੇ ਮੁਲਕ 'ਚ ਘੱਟ ਆਉਣ ਡਾਲਰ, ਉਹ ਫਿਰ ਜਿਹੜੇ ਨੇ ਉਹ ਡਿਮਾਂਡ ਅਤੇ ਸਪਲਾਈ ਬਣਾਉਂਦੇ ਨੇ। ਅਗਰ ਡਾਲਰ ਦੀ ਸਪਲਾਈ ਜਿਹੜੀ ਜ਼ਿਆਦਾ ਹੋਵੇਗੀ, ਤੁਹਾਡੀ ਜਿਹੜੀ ਐਕਸਚੇਂਜ, ਤੁਹਾਡਾ ਰੁਪਈਆ ਤਾਕਤਵਰ ਰਹੇਗਾ, ਤੁਹਾਡਾ ਰੁਪਈਆ ਮਜ਼ਬੂਤ ਰਹੇਗਾ। ਅਗਰ ਡਾਲਰ ਦੀ ਸਪਲਾਈ ਘੱਟ ਹੁੰਦੀ ਹੈ, ਤੁਹਾਡਾ ਰੁਪਈਆ ਕਮਜ਼ੋਰ ਹੋਵੇਗਾ। ਰੁਪਈਆ ਕਮਜ਼ੋਰ ਹੋਵੇਗਾ ਤਾਂ ਤੁਹਾਡੀ ਜਿਹੜੀ ਚੀਜ਼ਾਂ ਜਿਹੜੀਆਂ ਤੁਸੀਂ ਪਾਕਿਸਤਾਨ ਇਸਤੇਮਾਲ ਕਰਦੇ ਹੋ ਬਾਹਰੋਂ, ਉਹ ਮਹਿੰਗੀਆਂ ਹੋ ਜਾਂਦੀਆਂ। ਉਹ ਚੀਜ਼ਾਂ ਮਹਿੰਗੀਆਂ ਹੁੰਦੀਆਂ, ਨਾਲ ਫਿਰ ਦੁਨੀਆ 'ਚ ਹਰ ਸ਼ਾਈ ਨਾਲ ਮਹਿੰਗੀ ਕਰ ਛੱਡਦੇ ਨੇ, ਕਿਉਂਕਿ ਸਾਡੇ ਇੱਕ ਆਦਤ ਹੈ, ਇੱਕ ਮੈਨੇਜਮੈਂਟ ਦੀ ਕਮਜ਼ੋਰੀ ਵੀ ਹੈ। ਲੇਕਿਨ ਹੁਣ ਇਹ ਹੋ ਸਕਦਾ ਜਿਹੜਾ ਇਮਰਾਨ ਖਾਨ ਨੇ ਜੋ ਕੁਝ ਕੀਤਾ, ਅੱਜ ਉਹ ਸਟੇਬਲ ਹੋ ਗਿਆ। ਹੁਣ ਮਤਲਬ 150 ਅਤੇ ਅਗਰ ਡਾਲਰ ਰੱਖਦਾ, 150 ਅਤੇ 155 ਦੇ ਵਿਚਕਾਰ ਇਮਰਾਨ ਖਾਨ ਡਾਲਰ ਰੱਖਦਾ, ਅਤੇ ਇੱਕ ਤਾਂ ਇਹ ਵੀ ਡਾਲਰ ਦੀ ਸ਼ਾਰਟੇਜ ਕੋਈ ਨਹੀਂ ਹੈ, ਡਾਲਰ ਦੀ ਡਿਮਾਂਡ ਹੀ ਨਹੀਂ ਹੈ, ਕਿਉਂਕਿ ਇਮਰਾਨ ਖਾਨ ਨੇ ਇੰਪੋਰਟ ਟੈਕਸ ਲਾ ਦਿੱਤਾ ਕਿ ਬਾਹਰੋਂ ਸ਼ੈਵਾਂ ਜਿਹਨੇ ਵੀ ਮੰਗਵਾਉਣੀਆਂ ਉਹਦੇ ਟੈਕਸ, ਉਹ ਇੰਨਾ ਕੁ ਟੈਕਸ ਹੈ ਕਿ ਬੰਦੇ ਸੋਚਦੇ ਨੇ ਕਿ ਯਾਰ ਅਸੀਂ ਆਪ ਚੀਜ਼ਾਂ ਜਿਹੜੀਆਂ ਨੇ ਪਾਕਿਸਤਾਨੀ ਬਣਾ ਲੈਂਦੇ ਹਾਂ। ਜਿਵੇਂ ਜਰਾਬਾਂ ਜਿਹੜੀਆਂ ਨੇ ਉਹ ਬਾਹਰੋਂ ਮੰਗਵਾਉਂਦੇ ਸੀ, ਹੁਣ ਤੁਸੀਂ ਕਹਿੰਦੇ ਯਾਰ ਅਸੀਂ ਪਾਕਿਸਤਾਨੀ ਇਸਤੇਮਾਲ ਕਰ ਲੈਂਦੇ ਹਾਂ, ਬਾਹਰੋਂ ਜਰਾਬ ਮਹਿੰਗੀ ਪੈਂਦੀ ਹੈ, ਉਹਦਾ ਟੈਕਸ ਦੇਣਾ ਪੈਂਦਾ ਲੰਮਾ ਚੌੜਾ। ਇਸ ਵਾਸਤੇ ਚੀਜ਼ਾਂ ਮਹਿੰਗੀਆਂ ਨੇ, ਲੋਕਾਂ ਨੇ ਚੀਜ਼ਾਂ ਬਾਹਰੋਂ ਛੱਡ ਦਿੱਤੀਆਂ, ਲੇਕਿਨ ਕੋਸ਼ਿਸ਼ ਹੁਣ ਕਰਨੀ ਉਹ ਜਰਾਬਾਂ ਉਸੇ ਕੁਆਲਿਟੀ ਦੀਆਂ ਤੁਸੀਂ ਆਪ ਬਣਾਓ, ਆਪ ਵੀ ਪਾਓ ਅਤੇ ਬਾਹਰ ਵੀ ਘੱਲੋ, ਬਜਾਏ ਤੁਸੀਂ ਬਾਹਰੋਂ ਪਾਕਿਸਤਾਨ ਮੰਗਾ ਕੇ ਪਾਉਂਦੇ ਹੋਵੋ। ਅਤੇ ਇਹ ਸਿਰਫ ਮਿਸਾਲ ਦੀ ਜਰਾਬਾਂ ਦੀ, ਹੁਣ ਤੁਸੀਂ ਇਹ ਜਰਾਬਾਂ ਮੰਗਣ ਲੱਗ ਜਾਏ ਅੱਜ, ਅਤੇ ਬਹਰਲ ਅਗਲੀ ਗੱਲ ਸਮਝਾਉਣ ਵਾਲੀ ਇਹ ਵੇ ਕਿ ਪਾਕਿਸਤਾਨ ਦੇ ਵਿੱਚ ਜਿਹੜਾ ਡਾਲਰ ਦਾ ਫਲੋ ਵੇ ਉਹ ਬਿਹਤਰ ਹੋਵੇਗਾ, ਅਤੇ ਚੀਜ਼ਾਂ ਦੀ ਕੀਮਤਾਂ ਸੇਮ ਰਹਿੰਦੀਆਂ ਬਦਲਦੀਆਂ ਆ। ਹੁਣ ਸਾਊਦੀ ਅਰਬ ਦੁਬਈ ਇਹਨਾਂ 'ਚ ਕੀ ਕੰਮ ਹੈ, ਇਹਨਾਂ 'ਚ ਤੁਹਾਨੂੰ ਇਹ ਗੱਲ ਸਮਝਾਉਣਾ ਵਾ ਕਿ ਸਾਊਦੀ ਅਰਬ ਦੇ ਵਿੱਚ ਡਾਲਰ ਦਾ ਰੇਟ ਸੇਮ ਹੈ,
ਉਹਦਾ ਅਤੇ ਡਾਲਰਾਂ ਦਾ ਬੜਾ ਫਰਕ ਹੁੰਦਾ। ਮਤਲਬ ਇਹ ਵੇਖ ਕੇ ਉਹ ਜਿਹੜੇ ਬਾਹਰੋਂ ਸ਼ਾਮ ਮੰਗਾਉਂਦਾ ਅਤੇ ਜਿਹੜੀਆਂ ਬਾਹਰ ਸ਼ਾਵਾਂ ਘੱਲਦਾ, ਬਾਹਰ ਚੀਜ਼ ਪੈਟਰੋਲ ਹੀ ਘੱਲਦਾ ਆਪਣਾ, ਉਹ ਪੈਟਰੋਲ ਵੇਚਦਾ। ਫਰਜ਼ ਕਰੋ ਮੈਂ ਹੁਣ ਤੁਹਾਨੂੰ ਮਿਸਾਲ ਦੇਣ ਲੱਗਾ, 200 ਅਰਬ ਡਾਲਰ ਦਾ ਤੇਲ ਉਹ ਵੇਚਦਾ ਅਤੇ ਬਾਹਰੋਂ ਚੀਜ਼ਾਂ ਕਿਨੇ ਦੀਆਂ ਮੰਗਵਾਉਂਦਾ ਹੋਵੇਗਾ, ਚੌਖੀਆਂ ਮੰਗਵਾ ਲਵੇ ਤਾਂ 150 ਅਰਬ ਡਾਲਰ ਦੀਆਂ ਮੰਗਵਾ ਲਏਗਾ, 100 ਦੀਆਂ ਮੰਗਵਾਉਂਦਾ, 150 ਦੀਆਂ, 225 ਦੀਆਂ ਮੰਗਾ ਲਏਗਾ, ਚੌਖੀਆਂ ਤੋਂ ਚੌਖੀਆਂ ਵੀ ਮੰਗਾ ਲਏਗਾ ਅਤੇ। ਲੇਕਿਨ ਫਿਰ ਵੀ ਉਹਨੂੰ 25 ਅਰਬ ਡਾਲਰ 50 ਅਰਬ ਡਾਲਰ ਉਹਨੂੰ ਹਰ ਸਾਲ ਜਿਹੜਾ ਨਾ ਉਹ ਬਚ ਜਾਂਦੇ ਹੁੰਦੇ ਨੇ, ਉਹ ਬਚਦੇ ਨੇ, ਉਹਦਾ ਜਿਹੜਾ ਖਜ਼ਾਨਾ ਵੀ ਉਹ ਭਰਿਆ ਰਹਿੰਦਾ। ਉਸ ਖਜ਼ਾਨੇ ਨੂੰ ਫਿਰ ਉਹਦੀ ਵਜ੍ਹਾ ਤੋਂ ਜਿਹੜੀ ਸ਼ਾਇਦ ਜਿਹੜੀ ਕੀਮਤ ਅੱਜ ਤੋਂ 10 ਸਾਲ ਪਹਿਲੇ ਸੀ, ਅੱਜ ਵੀ ਉਹੀ ਕੀਮਤ ਹੈ, ਬਦਲੀ ਨਹੀਂ ਹੈ। ਸਾਊਦੀ ਅਰਬ ਵਿੱਚ ਇਹ ਫਾਇਦਾ ਹੋਇਆ, ਸਾਊਦੀ ਅਰਬ 'ਚ ਇਹ ਬਦਲਾਓ ਹੈ ਕਿ ਚੀਜ਼ਾਂ ਦੀ ਕੀਮਤਾਂ ਸੇਮ ਇਸ ਵਾਸਤੇ ਰਹਿੰਦੀਆਂ ਕਿਉਂਕਿ ਡਾਲਰ ਦਾ ਜਿਹੜਾ ਰੇਟ ਹੈ ਉਹ ਫਿਕਸ ਹੈ, ਉਹ ਉੱਤੇ ਥੱਲੇ ਨਹੀਂ ਹੁੰਦਾ, ਕਿਉਂਕਿ ਡਾਲਰ ਦੇ ਵਿੱਚ ਡਿਮਾਂਡ ਹੀ ਨਹੀਂ ਪੈਦਾ ਹੁੰਦੀ। ਸਾਊਦੀ ਅਰਬ ਲੋਕਾਂ ਨੂੰ ਡਾਲਰ ਚਾਹੀਦਾ ਹੀ ਨਹੀਂ ਹੈ, ਕਿਉਂ ਨਹੀਂ ਚਾਹੀਦਾ? ਕਿਉਂਕਿ ਉਹਨਾਂ ਨੂੰ ਜਿਹੜਾ ਡਾਲਰ ਸੀ ਜਿਹੜਾ ਉਹਨਾਂ ਦਾ ਸਰਪਲਸ ਪਿਆ ਸੀ ਉਹਨਾਂ ਦੇ ਕੋਲ, ਉਹਨਾਂ ਕੋਲ 50-60 ਅਰਬ ਡਾਲਰ 200 ਅਰਬ ਡਾਲਰ ਦਾ ਜ਼ਖੀਰਾ ਉਹਨਾਂ ਕੋਲ ਪਏ ਆ, ਉਹਨਾਂ ਨੂੰ ਕੀ ਲੋੜ ਪਈ ਹੈ ਡਾਲਰ ਜਿਹੜਾ ਮਤਲਬ ਉਹਦੀ ਸ਼ਾਰਟੇਜ ਪੈਦਾ ਕਰਨ ਦੀ? ਅਤੇ ਇਸ ਵਾਸਤੇ ਉਹਨਾਂ ਦੀ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀ ਸਸਤੀਆਂ ਰਹਿੰਦੀਆਂ ਨੇ, ਉਹਨਾਂ ਦਾ ਰੇਟ ਕਿਹੜਾ ਵੇ ਰਿਆਲ ਦਾ ਅਤੇ ਡਾਲਰ ਦਾ ਰੇਟ ਉਹ ਸੇਮ ਰਹਿੰਦਾ, ਉਹ ਬਦਲਦਾ ਨਹੀਂ ਹੈ, ਜਿਹਦੀ ਵਜ੍ਹਾ ਤੋਂ ਕੀਮਤਾਂ ਇੱਕੋ ਜਿਹੀਆਂ ਰਹਿੰਦੀਆਂ। ਹੁਣ ਮਤਲਬ ਇਹ ਵੇਖ ਕੇ ਹੁਣ ਕੀ ਹੋਇਆ ਸਾਊਦੀ ਅਰਬ ਵਿੱਚ, ਮਤਲਬ ਕੀ ਮਸਲਾ ਪਿਆ ਕਿ ਚੀਜ਼ਾਂ ਮਹਿੰਗੀਆਂ ਹੋ ਗਈਆਂ ਨੇ? ਹੁਣ ਮਸਲਾ ਪੈ ਗਿਆ ਸੀ ਕਿ ਹਕੂਮਤ ਨੂੰ, ਹਕੂਮਤ ਜਿਹੜੀ ਸੀ ਇਹਨਾਂ ਦੀ, ਇਹਨਾਂ ਦਾ ਤੇਲ ਘੱਟ ਵੀ ਗਿਆ, ਦੁਬਈ ਦਾ ਵੀ ਗੱਲ ਕਰਨਾ ਮੈਂ, ਕਿ ਤੇਲ ਦੀ ਕੀਮਤ ਘੱਟ ਗਈ, ਘੱਟ ਬਾਹਰ ਸੇਲ ਹੋਇਆ, ਲੇਕਿਨ ਜਿਹੜਾ ਇਹਨਾਂ ਦੇ ਖਰਚੇ ਸਨ ਉਹ ਉੱਥੇ ਦੇ ਉੱਥੇ ਸਨ, ਲਿਹਾਜ਼ਾ ਉਹ ਖਰਚਿਆਂ ਨੂੰ ਮਤਲਬ ਕਿ ਮਤਲਬ ਫਰਜ਼ ਕਰੋ ਉਹਨਾਂ ਕੋਲ ਬਿਲਡਿੰਗ ਸ਼ੁਰੂ ਕੀਤੀ ਸੀ, ਉਹਦੇ 'ਤੇ ਪੈਸੇ ਲੱਗਣੇ ਆ, 100 ਰੁਪਈਆ ਉਹਦਾ ਲੱਗਣਾ ਸੀ। ਅੱਗੇ ਸਾਊਦੀ ਅਰਬ ਜਿਹੜਾ ਸੀ ਉਹ ਮਤਲਬ ਕਿ 50 ਰੁਪਈਆਂ ਦਾ ਤੇਲ ਵੇਚਦਾ ਸੀ, ਅਤੇ ਐਤਕੀ ਜਿਹੜਾ ਵੀ ਉਹਨੇ ਵੇਚਿਆ ਮਾਰ ਕੇ 50 ਰੁਪਈਆਂ ਦਾ, ਜਿਹੜਾ ਹੁਣ ਬਾਕੀ 25 ਰੁਪਈਏ ਨੇ ਉਹ ਕਿੱਥੋਂ ਆਉਣੇ ਨੇ? ਉਹ ਫਿਰ ਹਕੂਮਤ ਨੇ ਸੋਚਿਆ ਕਿ ਟੈਕਸ ਲਾਉਂਦੇ ਆ ਲੋਕਾਂ ਉੱਤੇ, ਇਹ ਫਿਰ ਟੈਕਸ ਲਾਇਆ ਗਿਆ ਚੀਜ਼ਾਂ ਉੱਤੇ, ਟੈਕਸ ਲੱਗਾ ਚੀਜ਼ਾਂ, ਪਹਿਲੇ 5% ਸੀ ਫਿਰ ਬਾਅਦ 'ਚ 15% ਲੱਗਾ, ਉਹ 15% ਟੈਕਸ ਲੱਗ ਗਿਆ 15%, ਇਸ ਵਜ੍ਹਾ ਤੋਂ ਚੀਜ਼ਾਂ ਜਿਹੜੀਆਂ ਨੇ ਉਹ ਮਹਿੰਗੀਆਂ ਹੋ ਗਈਆਂ ਨੇ, ਉਹ 15% ਟੈਕਸ ਲਾ ਕੇ ਹਕੂਮਤ ਦੀ ਜੇਬ ਵਿੱਚ ਜਾਂਦਾ ਪਿਆ। ਮਤਲਬ ਇਹ ਵੇ ਕਿ ਪਾਕਿਸਤਾਨ ਦੇ ਵਿੱਚ ਕੀ ਹੁੰਦਾ ਕਿ ਪੰਜਾਂ ਵਾਲੀ ਸ਼ਾਇਦ ਜਿਹੜੀ ਉਹ ਦੋਵਾਂ 'ਚ ਵਿਕਦੀ ਹੈ ਭਾਈ, 3 ਰੁਪਈਏ ਹਕੂਮਤ ਪੱਲਿਓਂ ਲਾ ਕੇ ਤੁਹਾਨੂੰ ਪੈਸੇ ਵੀ ਦਿੰਦੀ, ਜਿਹੜੀ ਗਰੀਬ ਤਰੀਨ ਹਕੂਮਤ ਉਹ 3 ਰੁਪਈਏ ਤੁਹਾਨੂੰ ਪੱਲਿਓਂ ਦਿੰਦੀ ਹੈ ਭਾਈ, ਤਾਂ ਜਾ ਕੇ ਚੀਜ਼ ਦੀ ਕੀਮਤ ਜਿਹੜੀ ਹੈ ਪੂਰੀ ਪਈ ਹੁੰਦੀ ਹੈ। ਮਤਲਬ ਕਿ 22 ਰੁਪਏ ਯੂਨਿਟ ਬਿਜਲੀ ਹੈ ਤੁਹਾਨੂੰ ਹਕੂਮਤ 15 ਦਿੰਦੀ ਪਈ ਹੈ, ਅਤੇ ਸਾਊਦੀ ਅਰਬ 22 ਰੁਪਏ ਯੂਨਿਟ ਜਿਹੜੀ ਬਿਜਲੀ ਹੈ ਤੁਹਾਨੂੰ ਸਾਊਦੀ ਅਰਬ 22 ਦੀ ਬਜਾਏ ਟੈਕਸ ਲਾ ਕੇ 15% ਟੈਕਸ ਲਾ ਕੇ ਮੁਨਾਫਾ ਲੈ ਕੇ ਉਹ ਤੁਹਾਨੂੰ ਦਿੰਦਾ ਪਿਆ 30 ਰੁਪਈਏ ਦੀ। ਤੁਸੀਂ 30 ਰੁਪਈਏ ਦੀ ਬਿਜਲੀ ਲੈਂਦੇ ਹੋ, ਪਤਾ ਜਿਹੜਾ 8 ਰੁਪਈਏ ਸੀ ਹਕੂਮਤ ਨੂੰ ਫਾਇਦਾ ਪਿਆ ਹੁੰਦਾ, 8ਾਂ 'ਚੋਂ 3 ਰੁਪਈਏ ਜਿਹੜੀ ਕੰਪਨੀ ਜਿਹੜੀ ਹੈ ਬਣਾਉਂਦੀ ਹੈ ਪਈ, ਜਿਹੜੀ ਤੁਹਾਨੂੰ ਬਿਜਲੀ ਦਿੰਦੀ ਹੈ ਪਈ, ਉਹਨੂੰ ਨਫਾ ਹੋਵੇਗਾ, 5 ਰੁਪਈਏ ਹਕੂਮਤ ਨੂੰ ਮਤਲਬ ਕਿ ਜਾਣ ਦੇ ਤਰੀਆਂ ਪਿੱਛੋਂ ਹਕੂਮਤ ਨੂੰ ਟੁੱਟ ਜਾਂਦੇ ਨੇ 5 ਰੁਪਈਏ, ਉਹ ਹਕੂਮਤ ਦਾ ਖਜ਼ਾਨਾ ਵੀ ਭਰਿਆ ਜਾਏਗਾ, ਜਿਹੜੇ ਉਹਨਾਂ ਦੇ ਅਖਰਾਜਾਤ ਨੇ ਸੜਕਾਂ ਬਣਾਉਣ ਦੇ, ਹਸਪਤਾਲ ਬਣਾਉਣ ਦੇ, ਜਾਂ ਮੁਲਾਜ਼ਮ ਰੱਖਣ ਦੇ, ਉਹ ਪੂਰੇ ਹੁੰਦੇ ਨੇ, ਉਹ ਇਸ ਤਰ੍ਹਾਂ ਪੂਰੇ ਹੁੰਦੇ ਨੇ। ਅਤੇ ਇਹ ਫਰਕ ਹੁਣ ਇੱਥੇ ਕੀ ਹੈ ਕਿ ਹਕੂਮਤ ਨੇ ਟੈਕਸ ਲਾਇਆ, ਉਹਨਾਂ ਨੂੰ ਫਾਇਦਾ ਹੀ ਫਾਇਦਾ, ਕਿਉਂਕਿ ਉਹਨਾਂ ਦੇ ਜਿਹੜੇ ਖਰਚੇ ਨੇ ਉਹ ਪੂਰੇ ਹੋ ਜਾਂਦੇ। ਪਾਕਿਸਤਾਨ 'ਚ ਕੀ ਹੈ, ਬਜਾਏ ਟੈਕਸ ਲਾਉਣ ਦੇ ਕਰਜ਼ਾ ਲੈ ਲੈਂਦੇ ਨੇ। ਟੈਕਸ ਲਾਉਣ ਦੀ ਸਖਤ ਹੀ ਨਹੀਂ ਹੈ, ਕਿਉਂ ਸਖਤ ਨਹੀਂ ਹੈ ਕਿ ਪਾਕਿਸਤਾਨ ਤੁਹਾਨੂੰ ਆਦਤ ਬਣਾ ਛੱਡੀ ਹਰ ਬੰਦੇ ਦੀ ਕਿ ਉਹ ਨਕਾਰਾ ਬਣ ਕੇ ਬੈਠਾ ਰਹੇ, ਕੰਮ ਨਾ ਕਰੇ। ਜ਼ਿਆਦਾਤਰ ਬੰਦੇ ਜਿਹੜੇ ਨੇ ਉਹਨਾਂ ਦਾ ਗੁਜ਼ਾਰਾ ਕੀ ਪਿਆ ਹੁੰਦਾ, ਬਾਹਰੋਂ ਬੰਦੇ ਗਏ ਨੇ, ਬਾਹਰ 1 ਕਰੋੜ ਪਾਕਿਸਤਾਨੀ ਹੈ, ਹਿਸਾਬ ਲਓ 1 ਕਰੋੜ ਪਾਕਿਸਤਾਨੀ ਜਿਹੜਾ ਵੇ ਉਹ ਪਾਕਿਸਤਾਨ ਪੈਸੇ ਘੱਲਦਾ, ਅਤੇ 20 ਅਰਬ ਡਾਲਰ ਐਤਕੀ 25 ਹੋ ਗਿਆ ਹੈ, ਇਸ ਮਹੀਨੇ 25 ਅਰਬ ਡਾਲਰ ਦੇ ਪੈਸੇ ਜਿਹੜੇ ਨੇ ਉਹ ਪਾਕਿਸਤਾਨ ਨੇ ਕਮਾਏ ਨੇ। ਇਹ ਪਾਕਿਸਤਾਨ ਜਿਹੜੀ 12 ਕਰੋੜ 1 ਕਰੋੜ ਬੰਦੇ ਨੇ, 25 ਅਰਬ ਡਾਲਰ ਉਹਨਾਂ ਇਕੱਲੇ ਨੇ ਪਾਕਿਸਤਾਨ, ਅਤੇ ਪੂਰੇ ਪਾਕਿਸਤਾਨ ਜਿਹੜੇ ਪਿੱਛੇ 21 ਕਰੋੜ ਰਹੇ ਉਹਨਾਂ ਰਲ ਕੇ ਪਤਾ ਕਿੰਨੇ ਪੈਸੇ ਕਮਾਏ ਨੇ, ਕਿੰਨੇ ਪੈਸੇ ਦੀ ਐਕਸਪੋਰਟ ਕੀਤੀ ਹੈ 22 ਅਰਬ ਡਾਲਰ ਦੀ। ਮਤਲਬ ਕਿ 21 ਕਰੋੜਾਂ ਨੇ 22 ਅਰਬ ਡਾਲਰ ਕਮਾਇਆ, ਅਤੇ ਤੁਸਾਂ ਓਵਰਸੀਜ਼ ਜਿਹੜੇ ਪਾਕਿਸਤਾਨੀ ਤੁਸਾਂ ਰਲ ਕੇ 1 ਕਰੋੜ ਬੰਦੇ ਨੇ 25 ਅਰਬ ਡਾਲਰ ਕਮਾਇਆ। ਪਾਕਿਸਤਾਨ 'ਚ ਕਮਾਈ ਜਿਹੜੀ ਉਹ ਲੋਕਾਂ ਨੇ ਕੀਤੀ ਨਹੀਂ ਹੈ, ਆਬਾਦੀ ਇੰਨੀ ਹੈ ਲੇਕਿਨ ਕਮਾਈ ਘੱਟ ਹੈ, ਕਮਾਉਂਦੇ ਨਹੀਂ, ਜਾਂ ਕਮਾਉਂਦੇ ਇਸ ਵਾਸਤੇ ਨਹੀਂ ਕਿਉਂਕਿ ਤਲੀਮ ਦੀ ਕਮੀ ਹੈ, ਅਕਲ ਨਹੀਂ ਹੈ, ਸ਼ੌਰ ਨਹੀਂ ਹੈ, ਸ਼ੌਰ ਦੇਣ ਵਾਸਤੇ ਤੁਹਾਡੇ ਕੋਲ ਚੀਜ਼ਾਂ ਨਹੀਂ ਹੈ ਅਵੇਲੇਬਲ, ਅਤੇ ਉਹ ਕਿਉਂਕਿ ਹਕੂਮਤਾਂ ਦੀ ਪ੍ਰਾਇਰਿਟੀ ਸਿਰਫ ਸੜਕਾਂ ਰਹੀ ਹੈ, ਸੜਕ ਬਣਾ ਦਿੱਤੀ ਅਤੇ ਬੱਲੇ ਬੱਲੇ ਕਰਾ ਲਏ, ਪੰਜਾਂ ਲਈ ਸ਼ਾਇਦ ਦੂਹ 'ਚ ਵੇਚ ਕੇ ਬੱਲੇ ਬੱਲੇ ਕਰਾ ਲਏ, ਉਹ ਚੰਦ ਦਿਨ ਬੱਲੇ ਬੱਲੇ ਰਹੀ ਅਤੇ ਕਰਜ਼ਾ 'ਤੇ ਕਰਜ਼ਾ ਚੜ੍ਹੀ ਗਿਆ, ਤੁਸੀਂ ਮਤਲਬ ਫਿਰ ਇਹਨੇ ਜੋ ਰਹਿੰਦੇ ਹੀ ਨਹੀਂ ਹੋਇਆ ਕਿ ਤੁਸੀਂ ਆਪਣਾ ਖਰਚਾ ਬੜਾਵੇ ਬਰਦਾਸ਼ਤ ਕਰ ਸਕੋ। ਹੁਣ ਪਾਕਿਸਤਾਨ ਦਾ ਖਰਚਾ 7,000 ਅਤੇ ਟੈਕਸ ਇਕੱਠਾ ਹੋਇਆ 4,000, ਜਿਹੜਾ ਇਮਰਾਨ ਖਾਨ ਛਾਲਾਂ ਮਾਰਦਾ, 4,000 ਟੈਕਸ ਇਕੱਠਾ ਹੋਇਆ ਸਰ, ਅਤੇ ਖਰਚਾ 7,000 ਹੈ, ਉਹ 3,000 ਕਿੱਥੋਂ ਆਉਣਾ? ਉਹ ਕਰਜ਼ਾ ਲੈ ਕੇ ਆਉਣਾ, ਅਤੇ ਕੋਸ਼ਿਸ਼ ਕਰੀਏ ਕਿ 7,000 ਤਾਂ 7,000 ਅਸੀਂ ਇਕੱਠਾ ਕਰ ਸਕੀਏ, ਤਲੀਮ ਨਾਲ ਇਕੱਠਾ ਹੋਣਾ, ਉਂਝ ਨਹੀਂ ਇਕੱਠਾ ਹੋਣਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮਹਿੰਗਾਈ ਦੇ ਬਾਰੇ ਗੱਲ ਜਿਹੜੀ ਸਮਝ ਆ ਗਈ ਹੋਵੇਗੀ, ਵੀਡੀਓ ਬੜੀ ਲੰਮੀ ਹੋ ਗਈ ਹੈ, ਅਤੇ ਇਨਸ਼ਾਅੱਲਾ ਤਾਲਾ ਫਿਰ ਤੁਹਾਨੂੰ ਮਿਲਾਂਗੇ। ਸ਼ੁਕਰੀਆ।